ਭਾਜੀ ਜਾਨਵਰ ਸਾਨੂੰ ਪਸੰਦ ਆ ਗਿਆ ਅਤੇ ਇਹਦਾ ਕੋਈ ਰੇਟ ਰੂਟ ਦਾ ਕੀ ਹੈਗਾ? ਦਸ ਲੱਖ ਰੁਪਈਆ ਭਾਅ ਜੀ ਇਹਦਾ। ਦਸ ਲੱਖ ਰੁਪਈਆ ਕਿ ਰਾਤ ਨੂੰ ਖਬਰਾਂ ਸੁਣਾਉਂਦਾ ਭਾਅ ਜੀ? ਜਾਨਵਰ ਹੈ ਮਾਸ਼ਾਅੱਲਾ, ਵੇਖੋ ਤੁਹਾਡੇ ਤੋਂ ਉੱਚਾ ਜਾਨਵਰ ਹੈ। ਹਾਂ ਨੇ ਆਹ ਤੁਹਾਡੀ ਗੱਲ ਠੀਕ ਹੈ ਜੀ, ਮਾਸ਼ਾਅੱਲਾ ਮੈਂ ਤਾਂ ਗੋਡੇ 'ਤੇ ਘਰਾਉਣ ਦਿਆ ਵਾਂ। ਭਾਅ ਜੀ ਮੇਰਾ ਮਸ਼ਵਰਾ ਤਾਂ ਤੁਸੀਂ ਕੋਈ ਬੱਕਰਾ ਛਤਰਾ ਖਰੀਦੋ, ਇੱਥੇ ਜਿੰਨੇ ਵੀ ਜਾਨਵਰ ਨੇ ਸਮੇਤ ਬੱਕਰੇ ਉਹ ਤੁਹਾਡੇ ਨਾਲ ਉੱਚੇ ਉੱਚੇ ਹੀ। ਭਾਅ ਜੀ ਪੁੱਠੀਆਂ ਗੱਲਾਂ ਨਾ ਕਰੋ, ਅਸੀਂ ਕੋਈ ਛੋਟੇ ਮੋਟੇ ਨਹੀਂ, ਖੁੱਲ੍ਹੇ ਰੁਪਈਏ ਲੈ ਕੇ ਆਏ ਹਾਂ। ਅਤੇ ਜੇ ਸੌਦਾ ਬਣੇਗਾ ਤਾਂ ਲਾਂਗੇ, ਜ਼ਬਰਦਸਤ ਤਾਂ ਗੱਲ ਕੋਈ ਨਹੀਂ ਨਾ ਜੀ। ਰੁਪਈਆ 5,000 ਸਿੱਧੀ ਸਿੱਧੀ ਗੱਲ ਹੈ ਭਾਅ ਜੀ, ਮੁੱਕ ਦੇ ਮੁਕਾਓ। 5,700 ਭਾਅ ਜੀ, 5,000 ਰੁਪਈਆ। ਬਾਬਾ ਜੀ ਆ ਸੀ ਤੇ ਨਾ ਕੁੱਕੜੀਆਂ ਕਰ ਲਵੋ, ਤੁਸੀਂ ਬੱਛਾ ਨਹੀਂ ਖਰੀਦਣ ਆਏ, ਕੁੱਕੜੀਆਂ ਲਵੋ, ਐਵੇਂ ਦਿਮਾਗ ਖਰਾਬ ਕਰਦੇ ਪਏ ਤੁਹਾਡਾ, ਟਾਈਮ ਜ਼ਾਇਆ ਕਰਦੇ ਪਏ ਹੋ। ਬਾਬਾ ਤਾਂ ਹਿੱਲਿਆ ਯਾਰ, 5,000 ਰੁਪਏ ਦਾ ਜਾਨਵਰ ਹੈਗਾ ਬਾਬਾ ਜੀ, 5,500 ਦਾ ਜਾਨਵਰ ਹੈਗਾ ਯਾਰੇ, ਇੰਨਾ ਤਾਂ ਮਾਸ਼ਾਅੱਲਾ ਅਸੀਂ ਉਹਨੂੰ ਰੋਜ਼ 6,000 ਦਾ ਤੇ ਪੱਠਾ ਲੀੜਾ ਪਾ ਦਈਦਾ। ਇਹ ਸੁਭਾਅ ਵੀ ਖੱਟਿਆ ਜੇ, 150 ਹੋਰ ਵਧਾ ਲਓ ਭਾਅ ਜੀ। ਇੱਥੇ ਵੱਡੇ ਹੋ ਤੁਸੀਂ, ਕੋਈ ਮੁਰਗੀ ਖਰੀਦਣ ਨਹੀਂ ਆਏ, ਬੱਛਾ ਵੇਖੋ ਤੁਹਾਡੇ ਕਦਾਂ ਤੋਂ ਮਾਸ਼ਾਅੱਲਾ ਉੱਚਾ ਏ, ਇਹ ਬੱਛਾ ਏ, ਇਹ ਤੇ ਕੋਈ ਰੰਗ ਨਹੀਂ ਕੀਤਾ, ਬੱਚਾ ਸੌਦਾ ਨਹੀਂ ਹੋਣਾ, ਤੁਸੀਂ ਜਾ ਕੇ ਮੇਰਾ ਵੀ ਕੁੱਕੜੀਆਂ ਲਵੋ ਜਾ ਕੇ। ਸ਼ਾਬਾਸ਼, ਕਿਉਂ ਨਹੀਂ ਹੋਣਾ, ਗਰਮੀ ਚਲੀ ਜਾਣੀ ਹੈ ਭਾਈ, ਗਰਮੀ ਬੜੀ ਤੁਹਾਡੀ ਮਿਹਰਬਾਨੀ, ਜਾਓ ਦਿਮਾਗ ਨਾਲ ਬੱਛਾ ਬੰਨ, ਵੇਚਣਾ ਕਿ ਨਹੀਂ ਵੇਚਣਾ, ਇੱਧਰ ਕਰੋ ਇਹ ਬੱਛਾ ਬੰਨ ਯਾਰ, ਬੱਛਾ ਬੰਨ ਤੂੰ ਬਾਬਾ ਜੀ, ਜਾਓ ਯਾਰ ਬਾਬਾ ਜੀ ਜਾਓ। 5,000 ਦਾ ਕੀ ਆਖਰੀ ਗੱਲ ਸੁਣੋ ਸਾਡੀ, ਆਖਰੀ ਗੱਲ ਸੁਣ ਲਓ, ਆਖਰੀ ਗੱਲ ਕੀ, ਇਸ ਤੋਂ ਬਾਅਦ ਫੌਤ ਹੋ ਜਾਣਾ ਭਾਜੀ, ਆਖਰੀ ਗੱਲ ਸੁਣ ਲਓ। ਮੇਰੇ ਸਾਡਾ ਜਾਨਵਰ ਵੇਖੋ ਤੁਸੀਂ ਮਾਸ਼ਾਅੱਲਾ, ਆ ਪਰਾਂ ਹੋ ਜਰਾ, ਤੁਹਾਡਾ ਕੀ ਬੱਛਾ ਲੈਣਾ ਹੈ ਕਿ ਬੱਛੇ ਦਾ ਕੰਨ ਲੈਣਾ ਹੈ? ਉਹ ਕੰਨ ਲੈਣਾ ਐਡਾ ਤਾਂ ਸਾਨੂੰ ਕਰਨਾ ਹੈ, ਤੁਸੀਂ ਮੇਰੇ ਬਜ਼ੁਰਗ ਜਾ ਕੇ ਉੱਥੋਂ ਕੋਈ ਮੇਂਗਣਾ ਇਕੱਠੀਆਂ ਕਰੋ, 5,700 ਦੀਆਂ ਉਹ ਹੀ ਲਾਈਓ, ਘਰ ਬੂਬੇ ਅੱਗੇ ਜਾ ਕੇ ਖਿਲਾਰ ਲੈਣਾ, ਕਹਿ ਦੇਣਾ ਮਲੇਦਾਰ ਨੇ ਕਿ ਅਸੀਂ ਬੱਛਾ ਲੈ ਆਏ ਹਾਂ, ਸਾਡੀ ਬਿੱਤੀ ਕਰਨ ਦੇ ਜੇ, ਸਾਡੀ ਬਿੱਤੀ ਭਾਈ, ਤੁਹਾਡੀ ਅਸੀਂ ਇੱਜ਼ਤ ਵੀ ਨਹੀਂ ਕਰਨ ਦੇ, ਤੁਸੀਂ ਜਾਓ ਚਲੋ। ਅੱਛਾ ਤਾਂ ਸੁਣ ਲਓ, ਆਖਰੀ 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 ਆਈ ਜਾਓ ਤੁਸੀਂ ਯਾਰ, ਇਹ ਨਾਜ਼ਰੀਨ। ਅੱਛਾ ਭਾਅ ਜੀ ਮੇਰੀ ਗੱਲ ਸੁਣੋ, ਭਾਅ ਜੀ ਗੱਲ ਮਕਾ ਦਿਓ ਵਿੱਚ, ਜਾਓ ਜਾਓ ਭਾਈ ਇਹਨਾਂ ਨੂੰ, ਭਾਈ ਤੁਸੀਂ ਅੱਛਾ ਅੱਛਾ ਭਾਈ ਤੁਸੀਂ ਇਹਨਾਂ ਨੂੰ ਭੇਜੋ ਭਾਈ, ਅੱਛਾ ਮੈਂ ਤੁਹਾਨੂੰ ਦੱਸ, ਬੰਦੇ ਹੀ ਇਹਨਾਂ ਨੂੰ ਭੇਜੋ। ਅੱਛਾ ਮੈਂ ਤੁਹਾਨੂੰ ਦੱਸ, ਉਹ ਛੋਟੀਆਂ ਵੀ ਪਈਆਂ ਆਈਆਂ, ਨਹੀਂ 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 ਲੜਨਾ ਨਹੀਂ, ਆ ਵੇਖੋ ਮੈਂ ਤੁਹਾਨੂੰ ਦੱਸਣਾ, ਮੇਰੀ ਗੱਲ ਸੁਣੋ ਭਾਅ ਜੀ, ਨਾਜ਼ਰੀਨ ਤੁਸੀਂ ਇਹ ਸੌਦੇਬਾਜ਼ੀ ਵੇਖ ਲਈ ਹੈ, ਉਹ ਵੀ ਥੱਕੇ ਟੁੱਟੇ ਹੁੰਦੇ ਮੁਸਾਫਰ ਲੋਕ, ਤੁਸੀਂ ਇਹਦੇ ਤੋਂ ਵੱਡਾ ਜਾਨਵਰ ਵੇਖੋ, ਕੋਈ ਊਠ ਵੇਖ, ਮੁਰਗੀਆਂ ਖਰੀਦ, ਨਹੀਂ ਤੁਸੀਂ ਊਠ ਊਠ ਵੇਖ ਸਾਹਮਣੇ, ਆਹ ਊਠ ਖਰੀਦ ਕੇ ਖੰਨੇ ਨਹੀਂ ਹੋਣਾ, ਤੇਰੀ ਅੱਖਾਂ ਦੇ ਸਾਹਮਣੇ ਊਠ ਖਰੀਦਣੇ ਤੂੰ ਵੇਖ ਭਾਅ ਜੀ, ਇੱਕ ਗੱਲ ਮੇਰੇ ਹੋਰ ਦੱਸ, ਸਾਡੀ ਬਿਸਤੀ ਕੀ ਯਾਰ, ਸਾਨੂੰ ਡਮ ਡਮ, ਉਹ ਠਹਿਰ ਜਾ ਯਾਰ, ਜ਼ਬਰ ਬੇਗ ਠਹਿਰ ਵੀ ਜਾ, ਉਹ ਭਾਅ ਜੀ ਧੱਕੇ, ਉਹ ਬਜ਼ੁਰਗ ਬੰਦੇ ਆ, ਉਹ ਬਜ਼ੁਰਗ ਬੰਦੇ ਨੇ ਭਾਅ ਜੀ, ਇਹਨਾਂ ਦੀਆਂ ਖੁਰਾਕਾਂ ਬਹੁਤ ਨੇ, ਪੱਠੇ ਤੇ ਬੜੇ ਮਹਿੰਗੇ ਨੇ, ਠੀਕ ਹੈ, ਇਹ ਕੱਟ ਖਾਂਦੇ ਨੇ ਛੋਲਿਆਂ ਦਾ, ਫਿਰ ਬਦਾਮ ਗਿਰੀਆਂ ਖਾ, ਉਹ ਚੀਜ਼ਾਂ ਇਹਨਾਂ ਨੂੰ ਖੁਆਉਂਦੇ ਜਿਹੜੀਆਂ ਅਸੀਂ ਕਦੀ ਆਪ ਵੀ ਨਹੀਂ ਖਾਧੀਆਂ, ਉਹ ਚੀਜ਼ਾਂ ਇਹਨਾਂ ਨੂੰ ਖੁਆਉਂਦੇ ਆ ਆਪਣੇ, ਇਹ ਘਰ ਦੇ ਪਾਲੇ ਨੇ ਜਾਂ ਕੀ ਕਹਿੰਦੇ ਨੇ ਕਿ ਉਹ ਫਾਰਮ ਦੇ ਹੁੰਦੇ ਨੇ ਕੁਝ ਜਾਨਵਰ ਡੰਗਰ? ਨਹੀਂ ਨਹੀਂ ਇਹ ਘਰ ਦੇ ਪਾਲੇ ਨੇ, ਆਪਣੇ ਪਾਲੇ ਨੇ, ਇਹ ਸਾਰਾ ਟੱਬਰ ਹੀ ਇਹਦੀ ਮਿਹਨਤ ਕਰਦੇ ਨੇ, ਇਹਦੇ 'ਤੇ ਲੱਗੇ ਨੇ। ਇਹ ਤੁਸੀਂ ਊਂਟ ਰੱਖਿਆ, ਜੇ ਸਾਡੇ 'ਚੋਂ ਦਿਲ ਕਰੇ ਨੂੰ ਪਿਆਰ ਕਰਨ ਨੂੰ ਤਾਂ ਚੁੰਮੀ ਲੈਣ ਨੂੰ, ਤਾਂ ਕਿ ਮੈਂ ਥੱਲੇ ਪੌੜੀ ਲਾਵਾਂਗਾ, ਗਿੱਚੀ ਥੱਲੇ ਕਰ ਆਏਗਾ, ਤੁਹਾਨੂੰ ਚੁੰਮੀ ਦੇਗਾ, ਫਿਰ ਉੱਤੇ ਚਲਾ ਜਾਏਗਾ। ਵੈਰੀ ਗੁੱਡ ਯਾਰ, ਇਹ ਲਿਫਟ ਸਾਨੂੰ ਸਹੀ ਮਿਲ ਗਈ ਹੋ, ਇਹ ਲਿਫਟ ਸਹੀ ਹੈਗੀ ਭਲਵਾਨ। ਅੱਛਾ ਭਾਅ ਜੀ ਇਹਦਾ ਤੁਸੀਂ, ਉਹਨਾਂ ਨੇ 18 ਲੱਖ ਰੁਪਇਆ ਰੇਟ ਲਾਇਆ, ਤੇ ਤੁਸੀਂ ਕੋਈ ਰੇਟ ਲਾਓ ਤਾਂ ਕਿ ਤੁਸੀਂ ਲੈ ਜਾਵੋ ਕੁਰਬਾਨੀ ਆਸਤੇ, ਫਿਰ ਨਾ ਇਹਨਾਂ ਦੇਣ ਵਾਲੀਆਂ ਗੱਲਾਂ ਹੋਈਆਂ। ਨਹੀਂ ਸੌਦੇਬਾਜ਼ੀ 'ਚ ਹੁੰਦਾ ਨਾ ਕਿ ਤੁਸੀਂ ਜੋ ਤੁਹਾਨੂੰ ਮੁਨਾਸਿਬ ਲੱਗਦਾ ਤੁਸੀਂ ਉਹ ਦੱਸੋ ਨਾ। ਹਾਂ ਭਾਈ ਡਮ ਡਮ, ਸਾਡਿਆਂ ਨਾਲ ਰੇਟ ਨਹੀਂ ਬਣਨਾ, ਉਹ ਹੁਣੇ ਹੀ ਇੰਨੀ ਆਕੜ ਵਿੱਚ ਮੂੰਹ ਤਾਂ ਚੁੱਕ ਖਲੋਤਾ ਹੈ, ਇਹ ਸਾਡਾ ਜਾਣਾ ਕਿਨੇ ਨੇ? ਨਹੀਂ ਤਾਂ ਉਹ ਆਪਣਾ ਜਾਨਵਰ ਹੈਗਾ, ਹੋਰ ਉਹ ਦੁੱਲਣ ਵਾਲਾ ਸੂਟ ਪਾ ਕੇ ਤੇ ਸ਼ਰਮਾਨ ਲਾ ਪਵੇ ਤੁਹਾਡੇ ਤੋਂ, ਨਹੀਂ ਬੜੇ ਅਦਬ ਨਾਲ ਖਲੋਣਾ ਚਾਹੀਦਾ, ਗੁਗਾਹ ਆਵੇ ਅਦਬ ਨਾਲ, ਕੀ ਊਠ ਆਪਣੇ ਅਗਲੇ ਜਿਹੜੇ ਪੈਰ ਹੈਗੇ ਨੇ ਉਹ ਇੰਜ ਕਰਕੇ ਖਲੋ ਜਾਵੇ? ਮੇਰਾ ਮਤਲਬ ਹੈ ਕਿ ਭਾਅ ਜੀ ਲੈਣ ਦੇਣ ਵਾਲੀ ਗੱਲ ਕਰਨ ਸਾਡੇ ਨਾਲ, ਜਿਹੜੇ ਕੋਈ ਪੈਸੇ ਬਣਦੇ ਨੇ ਕੁਰਬਾਨੀ ਆਸਤੇ ਜਾਨਵਰ ਲੈਣ ਆਏ ਹੋ ਜਾਂ ਤੁਸੀਂ ਜਾਨਵਰਾਂ ਨੂੰ ਜਿਹੜਾ ਟਿਊਸ਼ਨ ਪੜ੍ਹਾਉਣ ਆਏ ਹੋ? ਕੀ ਕਹਿ ਸੁਣ ਲਓ ਤੁਸੀਂ ਉਹਨਾਂ ਵੱਲੋਂ ਕਿ ਸਾਡੇ ਵੱਲੋਂ ਜੇ? ਭਾਅ ਜੀ ਮੈਂ ਸਾਰੇ ਭਰਾਵਾਂ ਦੇ ਨਾਲ ਹੀ ਹਾਂ, ਮੇਰਾ ਮਤਲਬ ਕੋਈ ਰਾਇਤ ਪੈਸੇ ਜਿਹੜੇ ਹੈਗੇ ਨੇ ਉਹ ਲਾਓ ਤੇ ਲੈ ਜਾਵੋ, ਅਸੀਂ ਜਾਇਜ਼ ਪੈਸੇ ਲਾਵਾਂਗੇ, ਇਹਨਾਂ ਕੋਲ ਨੀਵੇਂ ਹੋ ਕੇ ਨਾ ਸਾਡੇ ਨਾਲ ਗਲਤ ਤਰੀਕੇ ਨਾਲ ਕਰੇ। ਕਿੰਨੇ ਉਹਨੇ ਨਹੀਂ ਕਰਨੀ ਭਾਈ, ਇਹਨੇ ਕਰਨੀ ਗੱਲ ਹੈ ਮਾਲਕ,
लख रुपया दसो जी भाजी कि गल लैनी कि खैर जी अगर फटाफट पैसे कड़न लग पैना 18 लाख रुपए का ऊठ दे रहे ने है वो तो 7500 की 125 मोटरसाइकिल मिल जाती है ਤੁਸੀਂ ਮੋਟਰਸਾਈਕਲ ਲਓ ਤੇ ਉਹਦੀ ਕੁਰਬਾਨੀ ਕਰਿਓ ਉੱਤੇ ਚੜੋ ਜਾ ਕੇ ਸ਼ਾਬਾਸ਼ ਤੁਸੀਂ ਨਹੀਂ ਲੈਣਾ ਮੇਰਾ ਵੀਰ ਤੁਸੀਂ ਨਹੀਂ ਲੈਣਾ ਮੇਰਾ ਵੀਰ ਅੱਗੇ ਗਰਮੀ ਬੜੀ ਹੈ ਤੁਸੀਂ ਦਿਮਾਗ ਖਪਾਈ ਪਿਓ ਤੁਸੀਂ ਲੈਣਾ ਹੀ ਨਹੀਂਗਾ ਮੈਨੂੰ ਇਹ ਵੀ ਗੱਲ ਬਣਦੀ ਨਜ਼ਰ ਨਹੀਂ ਆ ਰਹੀ ਠੀਕ ਹੈ ਮੇਰਾ ਜੇ ਭਾਜੀ ਗੱਲ ਸੁਣੋ ਆ ਊਠ ਜਿਹੜੇ ਹੈਗੇ ਨਾ ਸਸਤੇ ਨੇ ਤੁਸੀਂ ਇੰਜ ਕਰੋ ਬੱਕਰਿਆਂ ਲਈ ਜਿਹੜੀ ਹੈਗਾ ਨਾ ਭਾਜੀ ਬੱਕਰੇ ਕਿੱਧਰ ਖੜੇ ਨੇ ਬੱਕਰੇ ਉਧਰ ਨੇ ਤੇ ਇਹਨਾਂ ਨੇ ਉੱਥੇ ਵੀ ਜਾ ਕੇ ਰੱਸੀਆਂ ਹੀ ਵੇਖਣੀਆਂ ਝਾਂਜਰਾਂ ਹੀ ਵੇਖਣੀਆਂ ਅਸੀਂ ਤੁਹਾਨੂੰ ਲੈ ਚੱਲਨੇ ਕੋਈ ਨਹੀਂ ਜਾਇਦ ਗੱਲ ਕਰੋ ਯਾਰ ਹਾਜੀ ਸਾਹਿਬ ਜਾਇਦ ਗੱਲ ਲੈ ਲੈ ਯਾਰ 6 ਦਿਨ ਹੋ ਗਏ ਖੱਪਣੇ ਲੋਕੀ ਸਾਨੂੰ ਚੋਰ ਸਮਝਣ ਲੱਗ ਪਏ ਨੇ ਜਾਇਦ ਵਾਲੇ ਦੀ ਗੱਲ ਕਰਦੀ ਫਿਰ ਜਾਇਦ ਵਾਲੇ ਦੀ ਗੱਲ ਇਹ ਵੇ ਭਾਈ ਜੀ ਜਾਇਦ ਵਾਲਿਆਂ ਦੀ ਨਹੀਂ ਉਹ ਤੁਸੀਂ ਸਿਮ ਨਹੀਂ ਲੈਣ ਆਏ ਬੱਕਰੇ ਦਾ ਰੇਟ ਲਾਓ ਤੁਸੀਂ ਭਾਜੀ ਇਹਨਾਂ ਦੀ ਬੋਲੀ ਇਸ ਤਰ੍ਹਾਂ ਦੀ ਨਾ ਕੀ ਗੱਲ ਸੁਣ ਲਓ ਨਾ ਤੁਹਾਡਾ ਲੱਖ ਤੇ ਨਾ ਤੁਹਾਡਾ ਕੱਖ ਬੜਾ ਵਧਿਆ ਦਾ ਨੱਕ ਭਾਜੀ ਇੱਥੇ ਬੱਕਰੇ ਮੈਨੂੰ ਤੰਗ ਕਰਨ ਦੇ ਨੇ ਛੇਤੀ ਗੱਲ ਮੁਕਾ ਨਾ ਸਾਡਾ ਕੱਖ ਤੇ ਮੈਨੂੰ ਤੁਹਾਡੇ ਤੇ ਬੜਾ ਸ਼ੱਕ ਨਾਜ਼ਰੀਨ ਅਸੀਂ ਮਜ਼ੀਦ ਹੋਰ ਬੱਕਰੇ ਵੀ ਤੁਹਾਨੂੰ ਵਹਾਨੇ ਆ ਤੇ ਕੋਸ਼ਿਸ਼ ਕਰਨੇ ਆ ਕਿ ਇਹਨਾਂ ਕੋਲੋਂ ਵੀ ਸਾਡੀ ਜਾਨ ਛੁੱਟ ਜੇ ਤੇ ਆਓ ਅਸੀਂ ਚੱਲਨੇ ਆ ਕਿਸੇ ਹੋਰ ਵਾੜੇ 'ਚ ਇਹ ਕੁਲਫੀ ਮੇਰੇ ਨਾਲ ਕਰੋ ਉਹਨਾਂ ਨੂੰ ਗੱਲ ਭਾਜੀ ਹੈਗੀ ਏ ਕਿ ਸਾਡਾ ਸੌਦਾ ਕਰਾ ਦੇ ਯਾਰ ਵਿੱਚੋਂ 500 ਤੈਨੂੰ ਵੀ ਦੇ ਦਿਆਂਗਾ ਤੁਸੀਂ ਭਾਈ ਜਿਹੜਾ ਮੈਨੂੰ 500 ਦੇਣਾ ਨਾ ਉਹ 500 ਪਾ ਕੇ ਤੇ ਤੁਹਾਡਾ ਊਂਠ ਆ ਜਾਣਾ ਆਜੋ ਚੱਲੀਏ ਚਲੋ ਜੀ ਜੀ ਨਾਜ਼ਰੀਨ ਆਜੋ ਤੇ ਇਹ ਜ਼ਲੀਲ ਕਰ ਰਹੇ ਨੇ ਤੇ ਕਿਤੇ ਹੋਰ ਜਾ ਕੇ ਜ਼ਲੀਲ ਹੋਈਏ ਠੀਕ ਹੈ ਮੁੱਕ ਗਈ ਓਕੇ ਮਿਹਰਬਾਨੀ ਮਿਹਰਬਾਨੀ ਪੁੱਛੋ ਮਿਹਰਬਾਨੀ ਅਸੀਂ ਨਹੀਂ ਵੇਚਣਾ ਨਹੀਂ ਵੇਚਣਾ ਅਸੀਂ ਨਹੀਂ ਵੇਚਣਾ ਭਾਈ ਅਸੀਂ ਨਹੀਂ ਵੇਚਣਾ ਉਹ ਭਾਈ ਇਹਦੇ ਪੈਸੇ ਤੇ ਦਿੱਤੇ ਨਹੀਂ ਤੇ ਤੁਸੀਂ ਲੈ ਕੇ ਲਗੇ ਜਾ ਤੂੰ ਤਾਂ ਡਾਕੂ ਹੋ ਯਾਰ ਓਏ ਫੜੋ ਪਲੱਗ ਨੂੰ ਬੁਲਾਓ ਤੁਹਾਡੀ ਮਿਹਰਬਾਨੀ ਮੌਲਵੀ ਸਾਹਿਬ ਨੂੰ ਬੁਲਾਓ ਤੁਹਾਡੀ ਮਿਹਰਬਾਨੀ ਰੋਲਾ ਨਾ ਪਾਓ ਉਹ ਨਵਾਂ ਸਿਆਪਾ ਨਾ ਪਾਓ ਮਕਾਓ ਬੁਲਾਤ ਨੂੰ ਬੁਲਾਓ ਮੇਰੀ ਗੱਲ ਸੁਣ ਮੌਲਵੀ ਅਸੀਂ ਨਹੀਂ ਵੇਚਣਾ ਇਹਨੂੰ ਸਾਡੇ ਲਈ ਇਹ ਘਰ ਦਾ ਪਲਿਆ ਜਾਨਵਰ ਅਸੀਂ ਵੇਚਣਾ ਹੀ ਨਹੀਂ ਤੂੰ ਪਰਾ ਹੋ ਜਾ ਓ ਭਾਈ ਗੱਲ ਤੇ ਸੁਣ ਤੂੰ ਕਿਸ ਤਰ੍ਹਾਂ ਕਰ ਓ ਭਾਈ ਭਾਈ ਮੌਲਵੀ ਸਾਹਿਬ ਮੇਰੀ ਗੱਲ ਸੁਣੋ ਆ ਤੁਸੀਂ ਮੈਂ ਹਲੇ ਇੱਥੇ ਖਲੋਤਾ ਵਾਂ ਨਾ ਤੁਸੀਂ ਪੈਸੇ ਦਿੱਤੇ ਨਾ ਤੁਹਾਡਾ ਸੌਦਾ ਕੰਨੋਂ ਫੜ ਕੇ ਤੁਸੀਂ ਟੁਰ ਪਏ ਹੋ ਤੇ ਉਤੋਂ ਕਹਿੰਦੇ ਹੋ ਕਿ ਅਸੀਂ ਵੇਚਣਾ ਨਹੀਂ ਉਹ ਸਾਡੇ ਨਾਲ ਆਪ ਹੀ ਜਾਣਦੇ ਆ ਅਸੀਂ ਐਵੇਂ ਇਸ ਤਰ੍ਹਾਂ ਇਦਾਂ ਕਰੋ ਜਾਣਦੇ ਆ ਹੀ ਤੇਰੇ ਛੋਟੇ ਭਰਾ ਨਾਲ ਉਹਦੀ ਸ਼ਕਲ ਮਿਲ ਨਸੋ ਬਾਹਰ ਬਾਹਰ ਨਸੋ ਮਾਰ ਨਸੋ ਓ ਭਾਈ ਇਹ ਕੀ ਕਰਨ ਲੱਗੇ ਉਹ ਨਹੀਂ ਵੇਚਣਾ ਅਸੀਂ ਨਹੀਂ ਵੇਚਣਾ ਸਾਡਾ ਆਪਣਾ ਜਾਨਵਰ ਹੈ ਤੁਸੀਂ ਕਿਸ ਤਰ੍ਹਾਂ ਨਹੀਂ ਵੇਚਣਾ ਉਹ ਨਹੀਂ ਭਾਜੀ ਜਾਣ ਦਿਓ ਕਿਸੇ ਝੂਠ ਮਾਰਦੇ ਜੇ ਅਸੀਂ ਸਵੇਰ ਦੇ 6 ਜਾਨਵਰ ਵੇਚ ਰੱਖੇ ਤੁਸੀਂ ਤੇ ਚੋਰੀ ਵਾਲਾ ਕੰਮ ਕਰਨ ਲੱਗੇ ਹੋ ਉਹ ਜਾਣ ਦੇ ਯਾਰ ਭਰਾ ਜਾਣ ਦੇ ਯਾਰ ਜਾਨਵਰ ਸਾਰੇ ਤੂੰ ਕਿਸ ਤਰ੍ਹਾਂ ਵੇਚ ਲਿਆ ਓਏ ਛੱਡ ਦੇ ਯਾਰ ਓ ਯਾਰ ਕੀ ਕਰਦੇ ਪਏ ਤੁਸੀਂ ਛੱਡ ਦੇ ਨੂੰ ਬਦਲੂਨਾ ਕਿ ਸਾਡੇ ਚੋਰ ਲੱਗਦੇ ਹੋ ਉਹ ਸਖਾ ਚੋਰ ਕਿਥੇ ਲੱਗਣੇ ਸੀ ਓਏ ਨਾ ਕੋਈ ਜਾਨਵਰ ਸਾਡਾ ਸੀ ਓ ਭਾਈਆ ਜਾਨਵਰ जी नाजरीन ते असी उम्मीद करने आ साडा अज दा जिहड़ा प्रोग्राम है वह तुहानू बहुत पसंद आया होएगा असी तुहानू अज दे प्रोग्राम दे विच इंटरटेन भी कीता कॉमेडी भी कीती है सोहणे सोहणे बकरे भी वहाए ने ऊंठ भी वहाए ने ते प्यारे प्यारे वछे भी वहाए ने ते अज दा साडा प्रोग्राम जिहड़ा तुहानू किंज दा लगा तुसी कमेंट बॉक्स दे विच कमेंट करके सानू अपनी राय दा इजहार करो और असी तुहाडे कमेंट दा इंशाल्लाह तुहानू जवाब भी देंगे साडी वीडियो तुहानू अगर अच्छी लगी होवे इहनू लाइक करो शेयर करो ते साडा चैनल अपना रंग टीवी सबसक्राइब करो ते इंशाल्लाह असी नैक्सट वीडियो ते तुहाडे नाल फिर असी हाज़र होवांगे अपने नाज़रीन वास्ते कोई अच्छी जी कॉमेडी अच्छी जी जगह अच्छे जे लोगों दे नाल करांगे गुफ्तगू खट्टियां मिठियां गल्लां और प्यारी जी गुफ्तगू करांगे नुमान उर्फ नोमी का जिहड़ा फार्म है वह साडे दोस्त ने अज उन्हां दे तावन दे नाल असी आ प्रोग्राम रिकॉर्ड किया उत्थे तुहानू एक शख्स मिलेगा मुहम्मद आदल उर्फ बिल्ला ਉਹਨੂੰ ਤੁਸੀਂ ਸਾਡਾ ਹਵਾਲਾ ਦਿਓਗੇ ਆਪਣਾ ਰੰਗ ਟੀਵੀ ਦਾ ਤੇ ਇਨਸ਼ਾਅੱਲਾ ਤੁਹਾਡੇ ਨਾਲ ਤਾਮਨ ਵੀ ਹੋਏਗਾ ਔਰ ਤੁਹਾਡੇ ਨਾਲ ਪੂਰੀ ਮੁਹੱਬਤ ਦੇ ਨਾਲ ਤੁਸੀਂ ਇਨਸ਼ਾਅੱਲਾ ਚੀਜ਼ ਲੈ ਕੇ ਜਾਓਗੇ ਤੇ ਇਹਦੇ ਨਾਲ ਹੀ ਸਾਨੂੰ ਦਿਓ ਇਜਾਜ਼ਤ ਇਨਸ਼ਾਅੱਲਾ ਨੈਕਸਟ ਪ੍ਰੋਗਰਾਮ ਤੇ ਤੁਹਾਡੇ ਨਾਲ ਕਰਨੇ ਆ ਮੁਲਾਕਾਤ ਅੱਲਾ ਹਾਫਿਜ਼।